ਚੋਣ ਕਮਿਸ਼ਨ ਨੇ ਲੋਕ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਨਾਲ ਹੀ ਚੋਣ ਜ਼ਾਬਤਾ ਵੀ ਸੂਬੇ ਭਰ ਵਿਚ ਲਾਗੂ ਹੋ ਗਿਆ ਹੈ। ਪੰਜਾਬ ਵਿਚ 19 ਮਈ ਨੂੰ ਵੋਟਾਂ ਪੈਣਗੀਆਂ। ਪੰਜਾਬ ਵਿਚ ਚੋਣਾਂ 7ਵੇਂ ਦੌਰ ਵਿਚ ਹੋਣਗੀਆਂ ਤੇ ਇੱਕ ਹੀ ਗੇੜ ਵਿਚ ਸਾਰੀਆਂ ਸੀਟਾਂ ਉੱਤੇ ਪੋਲਿੰਗ ਹੋਵੇਗੀ। ਪੰਜਾਬ ਦੇ ਨਾਲ ਚੰਡੀਗੜ੍ਹ ਵਿਚ ਵੀ ਇਸੇ ਦਿਨ ਵੋਟਾਂ ਪੈਣਗੀਆਂ। ਪੰਜਾਬ ਵਿਚ ਇਸ ਵਾਰ ਚੌਤਰਫਾ ਮੁਕਾਬਲਾ ਦੇਖਣ ਨੂੰ ਮਿਲੇਗਾ। ਸੱਤਾ ਧਿਰ ਕਾਂਗਰਸ ਦੀ ਟੱਕਰ ਵਿਰੋਧੀ ਧਿਰ ਵਿਚ ਬੈਠੀ ਆਮ ਆਦਮੀ ਪਾਰਟੀ, ਲੰਬਾ ਸਮਾਂ ਸੱਤਾ ਵਿਚ ਰਹੀ ਅਕਾਲੀ ਦਲ ਤੇ ਚੌਥੇ ਫਰੰਟ ਜਿਸ ਵਿਚ ਸੁਖਪਾਲ ਖਹਿਰਾ ਦੀ ਪੰਜਾਬ ਏਕਤਾ ਪਾਰਟੀ, ਬੈਂਸ ਭਰਾਵਾਂ ਦੀ ਲੋਕ ਇਨਸਾਫ਼ ਪਾਰਟੀ ਤੇ ਬਸਪਾ ਮੁੱਖ ਤੌਰ ਤੇ ਸ਼ਾਮਿਲ ਹਨ। Now I'll read state wise please. Andhra first, now I'm reading phase 1, right? 11th April, Andhra 25, Arunachal 2, Assam 5, Bihar 4, Andhra 25, Arunachal 2, Assam 5, Bihar 4, Chhattisgarh 1, Jammu Kashmir 2, Maharashtra 7, Manipur 1, Meghalaya 2, Mizoram 1, Nagaland 1, Odisha 4, Sikkim 1, Telangana 17, Tripura 1, Uttar Pradesh 8, Uttarakhand 5, West Bengal 2, Andaman Nicobar 1, Lakshadweep 1, Total 91. Am I clear now? Phase 2. Assam 5. As said earlier, phase 2 starts from 18th April. Assam 5. Bihar 5. Chhattisgarh 3. Jammu Kashmir 2. Karnataka 14, Maharashtra 10, Manipur 1, Odisha 5, Tamil Nadu 39, Tripura 1, Uttar Pradesh 8, West Bengal 3, Puducherry 1, total 97. Phase 3, starting from 23rd April, Assam 4, Bihar 5, Chhattisgarh 7, Gujarat 26, Goa 2, Jammu Kashmir 1, Karnataka 14, Kerala 20, Maharashtra 14, Odisha 6, UP Uttar Pradesh 10, West Bengal 5, Dadra and Nagar Haveli 1, Daman and Diu 1, total 115 spanning 14 states and UTs. Phase 4,
starting 29th April. Bihar, 5. Jammu Kashmir, 1. Jharkhand, 3. Madhya Pradesh, 6. Maharashtra, 17. Odisha, 6. Rajasthan, 13. Uttar Pradesh, 13. West Bengal, 5 was phase 3. 71 across 9 states. Phase 5, Bihar, 6th May, Bihar, 5, Jammu Kashmir, 2, Jharkhand, 4, Madhya Pradesh, 7, Rajasthan, 12, Uttar Pradesh, 14, West Bengal, 7, total 51. Phase 6 starting 12th May, Bihar, 8, Haryana, 10, Jharkhand, 4, Madhya Pradesh, 8, Uttar Pradesh, 14, West Bengal, 8, National Capital Territory of Delhi, 7, Phase 7, starting 19th May. Total phase 6, 59. Phase 7 starting 19th May. Chhattisgarh 8. Bihar 8. Not Chhattisgarh, Bihar. I stand corrected. Jharkhand 3. Madhya Pradesh 8. Rajasthan 13, Punjab 13, not Rajasthan, Rajasthan is over already, Punjab 13, West Bengal 9, Chandigarh 1, and UP 13, Himachal 4, total 59. This is the states. ਦੇਸ਼ 'ਚ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕੀਤਾ ਗਿਆ। ਇਸ ਤੋਂ ਬਾਅਦ ਕੀ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਤੇ ਆਮ ਆਦਮੀ ਪਾਰਟੀ ਦੇ ਐਮ ਪੀ ਭਗਵੰਤ ਮਾਨ। ਸਾਡੀ ਤਿਆਰੀ ਪੂਰੀ ਹੈ, ਸਾਡੀ ਤਾਂ ਬਹੁਤ ਪੁਰਾਣੀ ਤਿਆਰੀ ਹੈ। ਮੈਨੂੰ ਲੱਗਦਾ ਸੀ ਅਸੀਂ ਇੱਕ ਲੈਵਲ ਆਫ ਕੈਂਪੇਨ ਤਾਂ ਅਸੀਂ ਖਤਮ ਵੀ ਕਰ ਦਿੱਤੀ ਹੈ। ਥੈਂਕ ਯੂ ਜੋ ਦੇਸ਼ ਮੇ ਜੋ ਸਿਨੇਰੀਓ ਹੈ, ਕਲੀਅਰ ਕੱਟ ਐਨ ਡੀ ਏ ਕੀ ਸਰਕਾਰ ਬਣ ਰਹੀ ਹੈ, ਕਲੀਅਰ ਕੱਟ। ਲੋਕ ਦੇਸ਼ ਕੀ ਜਨਤਾ ਕੋ ਚੁਣਨਾ ਹੈ, ਦੇਸ਼ ਕਾ ਪ੍ਰਧਾਨ ਮੰਤਰੀ ਦੇਖਣਾ ਹੈ, ਉਹ ਮੋਦੀ ਸਾਹਿਬ ਔਰ ਰਾਹੁਲ ਗਾਂਧੀ ਕੇ ਬੀਚ ਮੇ ਚੁਣਨਾ ਹੈ, ਔਰ ਦੋਨੋਂ ਮੇ ਕੋਈ ਮੁਕਾਬਲਾ ਨਹੀਂ ਹੈ। ਮੋਦੀ ਸਾਹਿਬ ਇੱਕ ਮੋਦੀ ਸਾਹਿਬ ਜੈਸਾ ਪ੍ਰਧਾਨ ਮੰਤਰੀ ਅੱਜ ਦੇਸ਼ ਕੋ ਜ਼ਰੂਰਤ ਹੈ, ਜੈਸੀ ਹਾਲਾਤ ਦੇਸ਼ ਕੀ ਹੈ, ਇੱਕ ਮਜ਼ਬੂਤ ਡਿਸਾਈਸਿਵ ਲੀਡਰ ਕੀ ਲੋੜ ਹੈ, ਉਹ ਮੋਦੀ ਸਾਹਿਬ ਹੈ, ਔਰ ਰਾਹੁਲ ਗਾਂਧੀ ਦੇਸ਼ ਕੇ ਪ੍ਰਧਾਨ ਮੰਤਰੀ ਬਣਨੇ ਕੇ ਲਾਇਕ ਨਹੀਂ ਹੈ। ਆਈ ਵਾਂਟ ਟੂ ਅਸ਼ਿਓਰ ਪੰਜਾਬ ਦੈਟ ਵੀ ਵਿਲ ਹੈਵ ਐਬਸੋਲੂਟ ਫ੍ਰੀ ਐਂਡ ਫੇਅਰ ਇਲੈਕਸ਼ਨ, ਦ ਲਾਅ ਐਂਡ ਆਰਡਰ ਵਿਲ ਬੀ ਟੋਟਲੀ ਅੰਡਰ ਕੰਟਰੋਲ, ਐਂਡ ਨੋਬਡੀ ਸ਼ੁਡ ਵਰੀ ਅਬਾਊਟ ਐਨੀਥਿੰਗ ਔਨ ਦੈਟ ਸਕੋਰ। ਦ ਇਲੈਕਸ਼ਨ ਕਮਿਸ਼ਨ ਹੈਜ਼ ਅਨਾਊਂਸਡ the 19th of May as the elections to be held in Punjab. We are all geared up for it.
and I was hoping it would happen sooner, but better late than never, and we are all set for it, and God willing, we are going to come out with all 13 seats. देखो पंजाब दा जिहड़ा चोण जाबता लागू हो चुका है 19 मई नूं पंजाब दे लोक वोटां पाउणगे 23 मई नूं रिजल्ट आजूगा सो दो महीने तो ज़्यादा समा हैगा जे असीं घर घर पहुँचांगे अपना रिपोर्ट कार्ड लैके जावांगे पार्लीमेंट का ज पार्लीमेंट के फंड का कि कितने कितने रुपया रुपया एक एक रुपये का हिसाब साढ़े को पै तो लोग उन्हों तो भी हिसाब मंगणगे दो साल कांग्रेस ने जो वादे किए थे उन्होंने दो साल कि पूरा किया है सो दुध का दुध पानी का पानी लोग कर देंगे। चोन कमिशन वालों लोक सभा चोणां दीआं तरीकां दे ऐलान करन तों बाद मुख्यमंत्री कैप्टन अमरिंदर सिंह ने दावा कीता है कि पंजाब कांग्रेस 13 दीआं 13 सीटां ते जित हासिल करेगी। उत्थे ही मुख्यमंत्री ने पंजाब दे लोकां नूं अपील कीती है कि ओह बेफिक्र रहन क्योंकि पंजाब च कानून व्यवस्था दी स्थिति कायम रहेगी। हर हिले साफ सुथरियां चोणां नेपरे चढ़नगियां। उन्हां कहा कि चोणां दौरान पंजाब दे लोकां नूं किसे भी तरह दी परेशानी दा सामना नहीं करना पवेगा। कांग्रेस ने इस बार मिशन 13 दा नारा दिता है जिस नूं साकार करन लई जी तोड़ कोशिशां कीतियां जा रहियां ने। इलेक्शन कमिशन ने अज लोक सभा दी चोणां दा ऐलान कर दिता है। पंजाब दी चोण 19 मई नूं होएगी और मैं भरोसा देना चाहुंदा सारे पंजाबियों नूं कि इत्थे बिल्कुल साफ सुथरियां चोणां होणगियां, कोई कानूनी अवस्था खराब नहीं होनी और किसी नूं कोई किसी किस्म दा फिक्र नहीं होना चाहिदा इस पक्खों। जिथे ताईं लड़ाई दी गल है तकड़े हो जाओ, वाहिगुरू दी कृपा नाल अपनी जितो 13 दी 13 सीटां आपां जितनी। ਐਤਵਾਰ ਸ਼ਾਮ ਨੂੰ ਭਾਰਤੀ ਚੋਣ ਕਮਿਸ਼ਨ ਵੱਲੋਂ ਪੂਰੇ ਦੇਸ਼ 'ਚ 7 ਪੜਾਵਾਂ 'ਚ ਆਮ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਸੂਬੇ 'ਚ 19 ਮਈ ਨੂੰ ਪੋਲਿੰਗ ਹੋਵੇਗੀ ਅਤੇ ਇਸ ਲਈ ਬਕਾਇਦਾ ਤੌਰ ਤੇ ਬਿਗੁਲ ਵੱਜ ਗਿਆ ਹੈ। ਚੋਣ ਕਮਿਸ਼ਨ ਵੱਲੋਂ ਪੰਜਾਬ 'ਚ ਸ਼ਾਂਤਮਈ ਅਤੇ ਨਿਰਪੱਖ ਚੋਣਾਂ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਅਧਿਕਾਰੀਆਂ ਦੀ ਤਾਇਨਾਤੀ ਦੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ। ਉੱਥੇ ਦੂਜੇ ਪਾਸੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਚੋਣ ਡਿਊਟੀ ਨਾ ਕਰਨ ਦੇ ਇੱਛੁਕ ਲੋਕਾਂ ਨੇ ਆਪਣੀ ਡਿਊਟੀ ਕਟਵਾਉਣ ਲਈ ਜੁਗਾੜ ਫਿੱਟ ਕਰਨੇ ਸ਼ੁਰੂ ਕਰ ਦਿੱਤੇ ਹਨ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਰਮਚਾਰੀਆਂ ਨੂੰ ਚੋਣ ਡਿਊਟੀ ਲਈ ਰਸਮੀ ਚਿੱਠੀਆਂ ਜਾਰੀ ਕੀਤੀਆਂ ਜਾਣਗੀਆਂ, ਪਰ ਹੁਣ ਤੋਂ ਹੀ ਵੱਡੀ ਗਿਣਤੀ 'ਚ ਅਜਿਹੇ ਲੋਕਾਂ ਵੱਲੋਂ ਸਿਫਾਰਿਸ਼ਾਂ ਦਾ ਦੌਰ ਆਰੰਭ ਕੀਤਾ ਜਾ ਚੁੱਕਾ ਹੈ। ਜਿਵੇਂ ਜਿਵੇਂ ਲੋਕ ਸਭਾ ਚੋਣਾਂ 2019 ਦੀ ਤਾਰੀਖ ਨਜ਼ਦੀਕ ਆਉਂਦੀ ਜਾਵੇਗੀ, ਉਂਝ ਜ਼ਿਲ੍ਹਾ ਪ੍ਰਸ਼ਾਸਨਿਕ ਕੰਪਲੈਕਸਾਂ 'ਚ ਚੋਣ ਡਿਊਟੀ ਕਰਾਉਣ ਵਾਲਿਆਂ ਦੀ ਭੀੜ ਵੱਧਦੀ ਜਾਏਗੀ। ਕਾਂਗਰਸ ਸਰਕਾਰ ਖਿਲਾਫ ਮਹਿੰਗੀ ਬਿਜਲੀ ਅਤੇ ਵੱਡੇ ਵੱਡੇ ਬਿੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ MP ਭਗਵੰਤ ਮਾਨ ਵੱਲੋਂ ਸ਼ੁਰੂ ਕੀਤੇ ਗਏ ਅੰਦੋਲਨ ਤੋਂ ਬਾਅਦ ਬਠਿੰਡਾ ਦੇਹਾਤੀ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਪ੍ਰੋਫੈਸਰ ਰੁਪਿੰਦਰ ਕੌਰ ਰੂਬੀ ਵੱਲੋਂ ਪਿੰਡ ਘੁੱਦਾ, ਨੰਦਗੜ੍ਹ ਅਤੇ ਕਾਲਚਰਾਣੀ 'ਚ ਬਿਜਲੀ ਅੰਦੋਲਨ ਦੇ ਸੰਬੰਧ 'ਚ ਮੀਟਿੰਗਾਂ ਕੀਤੀਆਂ ਗਈਆਂ। ਮੀਟਿੰਗਾਂ ਨੂੰ ਸੰਬੋਧਨ ਕਰਦਿਆਂ ਪ੍ਰੋਫੈਸਰ ਰੁਪਿੰਦਰ ਕੌਰ ਰੂਬੀ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਆਮ ਲੋਕਾਂ ਨੂੰ ਬਿਜਲੀ ਦੇ ਵੱਡੇ ਵੱਡੇ ਬਿੱਲ ਭੇਜ ਕੇ ਲੁੱਟ ਕੀਤੀ ਜਾ ਰਹੀ ਹੈ। ਪੰਜਾਬ 'ਚ ਭਾਰਤ ਦੇ ਸਾਰੇ ਰਾਜਾਂ ਨਾਲੋਂ ਬਿਜਲੀ ਪ੍ਰਤੀ ਯੂਨਿਟ ਮਹਿੰਗੀ ਹੈ ਤੇ ਬਿਜਲੀ ਮਹਿੰਗੀ ਹੋਣ ਕਾਰਨ ਆਮ ਲੋਕਾਂ ਦਾ ਦਵਾਲਾ ਨਿਕਲ ਚੁੱਕਾ ਹੈ। ਸੂਬੇ ਦੀ ਕਾਂਗਰਸ ਸਰਕਾਰ ਸੁੱਤੀ ਹੋਈ ਹੈ ਅਤੇ ਉਹਨਾਂ ਨੂੰ ਸੂਬੇ ਦੇ ਲੋਕਾਂ ਦੀ ਕੋਈ ਪਰਵਾਹ ਨਹੀਂ ਹੈ। ਦੂਸਰੇ ਪਾਸੇ ਪੰਜਾਬ ਕੈਬਨਿਟ ਦੇ ਬਿਜਲੀ ਮੰਤਰੀ ਕਾਂਗੜ ਨੇ ਆਮ ਆਦਮੀ ਪਾਰਟੀ ਨੂੰ ਆਡੇ ਹੱਥੀ ਲੈਂਦਿਆਂ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਦੇਖੋ ਉਹਨਾਂ ਨੇ ਤਾਂ ਹਰੇਕ ਗੱਲ ਨੂੰ ਕਹਿਣਾ ਤੇ ਕੁਰਸੀ ਦੀ ਖਾਤਰ ਲੈਣ ਦੇ ਵੀ ਸਾਨੂੰ ਫਲਾਣੀ ਚੀਜ਼ ਦੇ ਦਿਓ ਜੀ। ਉਹ ਤਾਂ ਇਹ ਕਹਿੰਦੇ ਸੀ ਬਿਜਲੀ ਦਿੱਲੀ 'ਚ ਸਸਤੀ ਹੈ ਤੇ ਪੰਜਾਬ 'ਚ ਮਹਿੰਗੀ ਹੈ ਤੇ ਵਿਧਾਨ ਸਭਾ 'ਚ ਖੜੇ ਨਾ, ਫਿਰ ਇੱਕ ਸਟੇਜ 'ਤੇ ਇੱਥੇ ਆ ਕੇ ਝੂਠ ਬੋਲੀ ਜਾਣਾ। ਜਿੱਥੇ ਫਲੋਰ ਆ, ਜਿੱਥੇ ਜਵਾਬ ਤਾਬ ਸਹੀ ਦੇਣਾ ਪੈਂਦਾ, ਉੱਥੇ ਨਾ ਅਕਾਲੀ ਦਲ ਵਾਲਾ ਖੜ ਸਕਿਆ ਮੇਰੇ ਸਾਹਮਣੇ ਅਤੇ ਨਾ ਆਪ ਵਾਲੇ ਆ। ਉੱਥੇ ਮੈਂ ਕਿਹਾ ਪੰਜਾਬ ਦਾ ਰੇਟ ਆ, ਦਿੱਲੀ ਦਾ ਰੇਟ ਆ, ਆਹ ਦਿੱਲੀ ਦੇ ਰੇਟ ਤੋਂ ਅਸੀਂ ਦਿੱਲੀ ਦੇ ਦਫ਼ਤਰਾਂ 'ਚੋਂ ਤੁਹਾਡੇ ਕੋਲੋਂ ਲੈ ਕੇ ਆਏ ਹਾਂ, ਆਹ ਪੰਜਾਬ ਦੇ ਦਫ਼ਤਰ ਬੋਲਦੇ ਆ, ਦੱਸੋ ਕਿੱਥੇ ਘੱਟ ਹੈ ਸਾਡੀ। ਦੱਸੋ ਕਿਹੜੀ ਸਟੇਟ ਹੈ, ਪਹਿਲੀ ਸਟੇਟ ਹੈ ਜਿਹੜੀ ਕਿਸਾਨਾਂ ਨੂੰ ਮੁਫ਼ਤ ਬਿਜਲੀ ਦਿੰਦੀ ਹੈ, ਪਹਿਲੀ ਸਟੇਟ ਹੈ 200 ਯੂਨਿਟ ਮਾਫ਼ ਕਰਦੀ ਹੈ, ਪਹਿਲੀ ਸਟੇਟ ਹੈ ਜਿਹੜੀ 5 ਰੁਪਏ ਸਬਸਿਡੀ ਇੰਡਸਟਰੀ ਨੂੰ ਦਿੰਦੀ ਹੈ। ਦੱਸੋ ਇੱਕ ਵੀ ਹੋਵੇ ਤਾਂ ਫਿਰ ਕਹਿੰਦੇ ਬਿਜਲੀ ਮਹਿੰਗੀ ਹੈ ਜੀ। ਬਿਲਕੁਲ ਬੇਬੁਨਿਆਦ ਹੈ, ਲੋਕਾਂ ਨੂੰ ਮੂਰਖ ਬਣਾਉਂਦੇ ਨੇ, ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਕਹਿੰਦੇ ਹਨ ਚੰਗਾ ਕੰਮ ਕਰਨਾ ਵੀ ਕਿਸੇ ਕਿਸੇ ਦੇ ਲੇਖੇ ਆਉਂਦਾ ਹੈ, ਪਰ ਜਿੱਥੇ ਗੱਲ ਪੰਜਾਬ ਪੁਲਿਸ ਦੀ ਹੋਵੇ ਤਾਂ ਗੱਲ ਸੋਚਣ ਵਾਲੀ ਹੋ ਜਾਂਦੀ ਹੈ, ਕਿਉਂਕਿ ਪੰਜਾਬ ਪੁਲਿਸ ਹਮੇਸ਼ਾ ਆਪਣੇ ਵਤੀਰੇ ਲਈ ਚਰਚਾ ਵਿੱਚ ਬਣੀ ਰਹਿੰਦੀ ਹੈ। ਪਰ ਸਿਆਣੇ ਕਹਿੰਦੇ ਹਨ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ,
ਇਸੇ ਤਰ੍ਹਾਂ ਦਾ ਇੱਕ ਮਾਮਲਾ ਬਠਿੰਡਾ ਵਿੱਚ ਸਾਹਮਣੇ ਆਇਆ ਹੈ। ਕੁਝ ਦਿਨ ਪਹਿਲਾਂ ਪੰਜਾਬ ਪੁਲਿਸ ਦੇ ਕਈ ਹੌਲਦਾਰਾਂ ਨੂੰ ਤਰੱਕੀ ਦੇ ਕੇ ਥਾਣੇਦਾਰ ਬਣਾਇਆ ਗਿਆ ਸੀ। SSP ਬਠਿੰਡਾ ਡਾਕਟਰ ਨਾਨਕ ਸਿੰਘ ਵੱਲੋਂ ਇੰਸਪੈਕਟਰ ਗੁਰਪ੍ਰੀਤ ਕੌਰ ਦੇ ਸਟਾਰ ਲਗਾ ਕੇ ਤਰੱਕੀ ਦਿੱਤੀ ਗਈ, ਜੋ ਕਿ ਇੱਕ ਇਮਾਨਦਾਰੀ ਦੀ ਮਿਸਾਲ ਇੰਸਪੈਕਟਰ ਗੁਰਪ੍ਰੀਤ ਕੌਰ ਹਨ। ਇੰਸਪੈਕਟਰ ਗੁਰਪ੍ਰੀਤ ਕੌਰ ਨੇ 2015 ਵਿੱਚ ਪੰਜਾਬ ਪੁਲਿਸ ਜੁਆਇਨ ਕੀਤੀ ਅਤੇ ਜ਼ਿਲ੍ਹਾ ਬਠਿੰਡਾ ਦੇ ਵੱਖ ਵੱਖ ਥਾਣਿਆਂ 'ਚ ਵਧੀਆ ਸੇਵਾਵਾਂ ਪ੍ਰਦਾਨ ਕੀਤੀਆਂ ਅਤੇ ਲੋਕਾਂ ਨੂੰ ਇਨਸਾਫ਼ ਦਿੱਤਾ। ਇੰਸਪੈਕਟਰ ਲੋੜਵੰਦ ਲੋਕਾਂ ਦੀ ਮਦਦ ਕਰਨ ਵਿੱਚ ਤਤਪਰ ਰਹਿੰਦੀ ਹੈ।